जी का खालसा वाहिगुरु जी की फतेह। जो मैं पिछलियां दिनों के अंदर एक विचार तुहाडे सामने रखिया सी भी गुरबाणी सारी दी सारी ऐस लोक दीयां गल्लां करदी है, साडे लोक दीयां गल्लां करदी है, साडे नाल संबंधित गल्लां करदी है, साडे नाल संबंधित गुण नुकते साडी झोली विच पाउंदी है। अज उस लड़ी विच कुछ अगे ले के जान दा मैं यतन करदा। दोबारा तो एक गल कह दिना तुहानू, इस करके इस गल दे अंदर उलझाया गया कि गुरबाणी नू पढ़ो ना। नंबर एक दे उत्ते गलत पढ़ोगे तो पाप लगेगा, नंबर दो दे उत्ते गुरबाणी तुहाडी समझ विच नहीं आउणी। इह होर किसे लोक दी होर किसे दुनिया दी गल करदी है। प्यारिओ, पढ़ो गुरबाणी नूं अर्थां सहित पढ़ो। गलती करोगे अगले दिन सुधार हो जाएगा, कोई गल नहीं, गलतियां कर करके बंदा सुधार तक पहुँचदा है। नंबर दो, इहदे रोकण दा एक जिहड़ा वड्डा कारण है, मूल कारण है, वह यह है कि जे तुसीं गुरबाणी पढ़ ली, गुरबाणी तुहाडी समझ में आ गई, तुसीं सियाणे हो गए, तुसीं दाने हो गए, तुसीं गुरमतीए हो गए, तो फिर इन्हां पखंडियां दीआं दुकानां नूं ना ताले लगने शुरू हो जाणगे। वो चाहते नहीं तुसी सियाने होवो, वो चाहते नहीं तुसी जाग जाओ, वो चाहते नहीं तुसी होश में आओ। तां करके एक ही गल कहे कि वह नक्का ला देंदे ने, बन्ना ला देंदे ने, द्वार खड़ी कर देंदे ने। वेखो जी, गुरबाणी तो होर लोक दीआं गल्लां करदी, किसे लोक दीआं गल्लां नहीं करदी। आई दुनिया, आई समाज, आही परिवार, आही मन, आही तन, इत्थों दीआं ही गल्लां करदी। अगे चलदे हां, गुरबाणी विच्चों सारियां गल्लां मैं तुहाडे सामने रखांगा, किसे इतिहास दे लिखारी दीयां गल्लां नहीं, ना मैं अपणियां। गुरु अंगद साहब जी दा एक बचन है भी नाल इयाणे दोस्ती कदे ना आवै रास। कहन लगे न्याणे दे नाल जिहड़ी दोस्ती है ना, उह बहुत ही रास नहीं आउंदी। हुण न्याणा ते सियाणा इस दुनिया विच हुंदा है जां होर किसे दुनिया विच हुंदा है, जां इह दोस्ती दा तजर्बा तुहानूं है जां होर किसे लोक परलोक दी गल पातशाह कर रहे। ऐसे ही लोक दियां गल्लां ने भी नाल इयाणे दोस्ती कदे ना आवै रास, जिहा जाने तिहा वरतै वेखो को निरजास। निरजास मैंने फैसला करके वेख लो, तुसी होर तरह फैसला करना है क्योंकि सियाणे हो ते न्याणे ने अपनी बुद्ध दे मुताबक होर ढंग दे नाल फैसला करना है। इस दुनिया की गल है या होर किसी दुनिया की गल है। अच्छा, वस्तु अंदर वस समावै दूजी होवे पास, ऐस दुनिया की गल है या होर किसी की गल है। पातशाह कहिंदे ने जे एक भांडे विचों कोई चीज़ कढ़ोगे तो ही दूजी वस्त उस भांडे के अंदर पैगी ना। हुण इह किहड़े लोक की गल है, होर किसी लोक की तो गल नहीं ना, ऐसे लोक की गल है ना। इसे लोक दे नाल संबंधित सानू नुकते दिते गए, समझाए गए, पर उन्हां वहमी लोगों ने, भरमी लोगों ने तुहानू ऐसा उलझाया भी बाणी दे गुटके तुहाडे घरां विचों खो लए, तुहाडे हत्थां विचों खो लए, ते अपना उन्होंने ला दिता हत्थां विच माला फड़ा के भी माला जपदे रहो, इहदे नाल तुहाडा उद्धार होएगा। नहीं, गुरबाणी पढ़ो, गुरबाणी नूं समझो। ये ऐस लोक की गल है भी वस्तु अंदर वस्त समावै दूजी होवे पास। भांडे विचों एक वस्तु कढ़ोगे तां दूजी पैगी, इहदा मतलब है भी मन विचों बुराइयां नूं कढ़ो तां मन दे भांडे दे अंदर गुण समा सकणगे। साहिब सेती हुकम ने चले कही बने अरदास, इस लोक की गल है या होर किधरे की गल है। अच्छा, गुरु अंगद साहब का एक बचन होर सरवण कर लो। पातशाह कहिंदे ना भी होए इयाणा करे कम, आ ना सके रास, जे एक अद्ध चंगी करे दूजी पीवे रास। जिहड़ा न्याणा है ना, वो एक अद्धी गल चंगी कर भी देगा, दूजी दे विच गुनाह कर देगा, दूजी दे विच कोई टपला खा जाएगा। ऐस लोक की गल है, न्याणा इत्थे ही हुंदा है ना, होर ते किते नहीं। चलो, गुरु अमरदास साहब का एक बचन होर सुन लो। मैं दोबारा कह दिना भी मैं अपनियां गल्लां बहुत घट करांगा, गुरबाणी दीआं पंक्तियां लियावांगा तुहाडे सामने, तां कि तुहाडा वहम तुहाडा भरम वलीन हो सके, दूर हो सके भी गुरबाणी साडे नाल जुड़ियां गल्लां करदी है। गुरु अमरदास साहब कहिंदे ने ब्रह्म बिंद है तिसदा ब्रह्मत्र है, एक शब्द लिव लाए। जो एक शब्द नूं सुचज्जी सोच दे नाल, चंगी सोच दे नाल, एक सुरता दे नाल जानदा है, वह असल दे अंदर ब्रह्मन है। हुण गुरु अमरदास साहब का बचन ब्रह्म,
ਤੁਹਾਡੇ ਬ੍ਰਹਮ ਗਿਆਨੀਆਂ ਨੂੰ ਤਾਂ ਵੀ ਨਹੀਂ ਪਤਾ ਹੋਣਾ ਵੀ ਬ੍ਰਹਮ ਗਿਆਨੀ ਦੇ ਆਖਰੀ ਅਰਥ ਕੀ ਹੁੰਦੇ ਨੇ, ਉਲਝਾਇਆ ਤੁਹਾਨੂੰ ਇੰਨਾ ਗਿਆ। ਬ੍ਰਹਮ ਦਾ ਮਤਲਬ ਹੁੰਦਾ ਹੈ ਜੋ ਲਗਾਤਾਰ ਫੈਲਦਾ ਹੈ, ਆਖਰੀ ਅਰਥ ਬ੍ਰਹਮ ਦਾ ਹੁੰਦਾ ਹੈ ਜੋ ਲਗਾਤਾਰ ਫੈਲਦਾ ਹੈ, ਉਹਦੇ ਫੈਲਾਵ ਦਾ ਗਿਆਨ ਰੱਖਣ ਵਾਲਾ ਅਸਲੀਅਤ ਦੇ ਅੰਦਰ ਬ੍ਰਹਮ ਗਿਆਨੀ। ਅਤੇ ਫਿਰ ਹੁਣ ਬ੍ਰਹਮ ਗਿਆਨੀ ਕੌਣ ਹੋਏ? ਦੂਜੇ ਪਾਸੇ ਵੇਖਿਓ, ਇਸ ਫੈਲਣ ਵਾਲੇ ਜਗਤ ਦਾ ਧਿਆਨ ਕੌਣ ਰੱਖਦੇ ਨੇ, ਗਿਆਨ ਕੌਣ ਰੱਖਦੇ ਨੇ? ਜਿਹੜੇ ਸਾਇੰਟਿਸਟ ਨੇ, ਜਿਹੜੇ ਵਿਗਿਆਨੀ ਨੇ, ਜਿਨ੍ਹਾਂ ਦੀਆਂ ਦਿੱਤੀਆਂ ਸਹੂਲਤਾਂ ਨੂੰ ਤੁਸੀਂ ਮਾਣ ਰਹੇ ਹੋ ਅਤੇ ਨਾਲ ਦੀ ਨਾਲ ਖੰਡਨ ਵੀ ਕਰ ਰਹੇ ਹੋ। ਵੇਖੋ ਜੀ, ਜਿੱਥੋਂ ਵਿਗਿਆਨ ਖਤਮ ਹੁੰਦੀ ਉੱਥੋਂ ਧਰਮ ਸ਼ੁਰੂ ਹੁੰਦਾ। ਕਿਤੋਂ ਸ਼ੁਰੂ ਨਹੀਂ ਹੁੰਦਾ, ਧਰਮ ਪਹਿਲੇ ਦਿਨ ਤੋਂ ਤੁਹਾਡੇ ਨਾਲ ਚੱਲਦਾ ਹੈ। ਫਰਜ਼ਾਂ ਦਾ ਨਾਂ ਧਰਮ ਹੈ, ਫਰਜ਼ ਪਾਲਣ ਦਾ ਨਾਂ ਧਰਮ ਹੈ। ਬੰਦਾ ਪੜ੍ਹਨ ਵਾਲਾ, ਬੱਚਾ ਪੜ੍ਹਨ ਵਾਲਾ ਆਪਣੀ ਪੜ੍ਹਾਈ ਦੇ ਅੰਦਰ ਧਿਆਨ ਦੇਵੇ, ਫਰਜ਼ ਸਮਝ ਕੇ ਪੜ੍ਹਾਈ ਕਰੇ, ਆਪਣੇ ਧਰਮ ਨੂੰ ਪਾਲ ਰਿਹਾ। ਅਗਰ ਕੋਈ ਕੰਮ ਕਰ ਰਿਹਾ ਹੈ ਤਾਂ ਉਹ ਆਪਣਾ ਫਰਜ਼ ਸਮਝ ਕੇ ਇਮਾਨਦਾਰੀ ਦੇ ਨਾਲ ਕੰਮ ਕਰੇ, ਭਾਵੇਂ ਆਪਣਾ ਹੋਵੇ, ਭਾਵੇਂ ਕਿਸੇ ਦਾ ਕੰਮ ਕਰੇ, ਭਾਵੇਂ ਕਿਸੇ ਦਾ ਵਰਕਰ ਹੋਵੇ। ਉਹ ਅਗਰ ਫਰਜ਼ ਸਮਝ ਕੇ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਅਤੇ ਆਪਣਾ ਧਰਮ ਪਾਲ ਰਿਹਾ। ਜਿਹੜੀ ਜਿਹੜੀ ਡਿਊਟੀ ਜਿਹੜੇ ਜਿਹੜੇ ਫੀਲਡ ਵਿੱਚ ਕਿਸੇ ਬੰਦੇ ਦੀ ਲੱਗਦੀ, ਉਹ ਇਮਾਨਦਾਰੀ ਦੇ ਨਾਲ ਨਿਭਾਵੇ, ਇਹਨੂੰ ਹੀ ਤਾਂ ਧਰਮ ਕਹਿੰਦੇ ਨੇ, ਹੋਰ ਕਿਹਨੂੰ ਕਹਿੰਦੇ ਨੇ? ਇਮਾਨਦਾਰੀ ਹੋਵੇ, ਸੱਚ ਹੋਵੇ, ਇਹੀ ਗੱਲਾਂ ਤਾਂ ਰੱਬ ਦੇ ਨੇੜੇ ਲੈ ਕੇ ਜਾਂਦੀਆਂ ਨੇ, ਗੁਰੂ ਦੇ ਨੇੜੇ ਲੈ ਕੇ ਜਾਂਦੀਆਂ ਨੇ, ਹੋਰ ਕਿਹੜੀਆਂ ਲੈ ਕੇ ਜਾਂਦੀਆਂ ਨੇ? ਪਰ ਖੈਰ, ਬ੍ਰਹਮ ਬਿੰਦ ਹੈ, ਫੈਲਣ ਵਾਲੇ ਦਾ ਜਿਹਨੂੰ ਗਿਆਨ ਹੈ ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ। ਇਹ ਇਸੇ ਲੋਕ ਦੀ ਗੱਲ ਹੈ ਜਾਂ ਹੋਰ ਕਿਸੇ ਲੋਕ ਦੀ ਗੱਲ ਹੈ ਜਾਂ ਪਰਲੋਕ ਦੀ ਗੱਲ ਹੈ? ਤੋ ਖੈਰ, ਗੁਰੂ ਅਮਰਦਾਸ ਸਾਹਿਬ ਦਾ ਇੱਕ ਬਚਨ ਹੋਰ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਉਹ ਕਹਿੰਦੇ ਨੇ, ਕਿਆ ਗੱਭਰੂ ਕਿਆ ਬਿਰਧ ਹੈ, ਮਨਮੁੱਖ ਤ੍ਰਿਸ਼ਨਾ ਭੁੱਖ ਨਾ ਜਾਏ। ਅੱਛਾ, ਗੱਭਰੂ ਅਤੇ ਬਿਰਧ ਹੋਣਾ ਇਹ ਕਿਹੜੇ ਲੋਕ ਦੀ ਗੱਲ ਹੈ? ਤੁਸੀਂ ਬੱਚੇ ਬਣਦੇ ਹੋ, ਤੁਸੀਂ ਜਵਾਨ ਬਣਦੇ ਹੋ, ਤੁਸੀਂ ਬਿਰਧ ਹੁੰਦੇ ਹੋ, ਤੁਹਾਡੇ ਅੰਦਰ ਇਹ ਤ੍ਰਿਸ਼ਨਾ ਹੈ, ਮਰਦੇ ਦਮ ਤੱਕ ਉਹ ਤ੍ਰਿਸ਼ਨਾ ਰਹੀ ਜਾਂਦੀ ਹੈ। ਮਰਦੇ ਦਮ ਤੱਕ ਔਗਣ ਤੁਹਾਡਾ ਖਹਿੜਾ ਛੱਡਦੇ ਨਹੀਂ। ਮਰਦੇ ਦਮ ਤੱਕ, ਬੁਢਾਪੇ ਤੱਕ, 100 ਸਾਲ ਦੀ ਉਮਰ ਹੋ ਜਾਏ ਅਤੇ ਫਿਰ ਵੀ ਧਿਆਨ ਮੁੜ ਮੁੜ ਕੇ ਕਾਰੋਬਾਰ ਵਿੱਚ ਜਾਂਦਾ ਹੈ, ਮਾਇਆ ਵਿੱਚ ਜਾਂਦਾ ਹੈ, ਵਿਕਾਰਾਂ ਵਿੱਚ ਜਾਂਦਾ ਹੈ, ਕਾਮ ਵਿੱਚ ਜਾਂਦਾ ਹੈ, ਇਹ ਕਿਹੜੇ ਲੋਕ ਦੀ ਗੱਲ ਹੈ? ਗੱਭਰੂ ਬਿਰਧ ਕਿੱਥੇ ਹੁੰਦੇ ਨੇ, ਕਿਹੜੇ ਲੋਕ ਵਿੱਚ ਹੁੰਦੇ ਨੇ? ਤੁਹਾਡੇ ਲੋਕ ਦੀਆਂ ਗੱਲਾਂ ਨੇ, ਤੁਹਾਡੇ ਘਰਾਂ ਦੀਆਂ ਗੱਲਾਂ ਨੇ, ਤੁਹਾਡੇ ਸਮਾਜ ਦੀਆਂ ਗੱਲਾਂ ਨੇ। ਪਾਤਸ਼ਾਹ ਕਹਿੰਦੇ ਨੇ, ਕਿਆ ਗੱਭਰੂ, ਕੀ ਫਰਕ ਪੈਂਦਾ ਹੈ ਬੰਦਾ ਗੱਭਰੂ ਹੈ, ਜਵਾਨ ਹੈ, ਔਰ ਕੀ ਫਰਕ ਪੈਂਦਾ ਹੈ ਵੀ ਬਿਰਧ ਹੋ ਗਿਆ, ਬੁੱਢਾ ਹੋ ਗਿਆ? ਜਿੰਨਾ ਸਮੇਂ ਦੇ ਅੰਦਰੋਂ ਮਨਮੁਖਤਾਈ ਨਹੀਂ ਗਈ, ਚੰਚਲਤਾ ਨਹੀਂ ਗਈ, ਇਹਦੇ ਅੰਦਰ ਟਿਕਾਓ ਨਹੀਂ ਆਇਆ, ਇਹਨੂੰ ਗੁਰਮਤਿ ਦੀ ਸਮਝ ਨਹੀਂ ਆਈ, ਉਹਨਾਂ ਸਮਾਂ ਇੱਕੋ ਜਿਹਾ ਹੀ ਹੈ, ਭਾਵੇਂ ਜਵਾਨ ਹੋਵੇ ਤਾਂ, ਭਾਵੇਂ ਬੁੱਢਾ ਹੋਵੇ ਤਾਂ। ਹੁਣ ਇਹ ਇਸ ਲੋਕ ਦੀ ਗੱਲ ਹੈ ਨਾ, ਕਿਸੇ ਹੋਰ ਲੋਕ ਦੇ ਅੰਦਰ ਤਾਂ ਨਹੀਂ ਨਾ ਕੋਈ ਗੱਭਰੂ ਜਾਂ ਬਿਰਧ ਹੁੰਦਾ। ਖੈਰ, ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਗੁਰਮੁਖ ਸ਼ਬਦੇ ਰਤਿਆਂ, ਗੁਰਬਾਣੀ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਰੰਗਣ ਤੋਂ ਬਾਅਦ, ਜੋੜਨ ਤੋਂ ਬਾਅਦ, ਗੁਣਵਾਨ ਬਣਨ ਤੋਂ ਬਾਅਦ ਸ਼ੀਤਲ ਹੋਏ ਆਪ ਗਵਾਏ। ਇਹਦੇ ਅੰਦਰੋਂ ਆਪਾ ਗਵਾਚਦਾ ਹੈ, ਆਪੇ ਦਾ ਮਤਲਬ ਹਉਮੈ ਗਵਾਚਦੀ। ਇਹਦੇ ਅੰਦਰ ਠੰਡਕ ਵਰਦੀ, ਠੰਡਕ ਦਾ ਮਤਲਬ ਅੰਦਰ ਸਕੂਨ ਬਣਦਾ ਹੈ, ਸਹਿਜ ਬਣਦਾ ਹੈ, ਗੁਣਾਂ ਦਾ ਰਸ ਬਣਦਾ ਹੈ, ਗੁਣਾਂ ਦਾ ਸਵਾਦ ਆਉਂਦਾ ਹੈ। ਇਸ ਲੋਕ ਦੀਆਂ ਗੱਲਾਂ ਨੇ ਜਾਂ ਹੋਰ ਕਿਸੇ ਲੋਕ ਦੀਆਂ ਗੱਲਾਂ ਨੇ? ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨਾ ਲੱਗੇ ਆਏ। ਅੱਛਾ, ਤਨ ਨੂੰ ਤਾਂ ਭੁੱਖ ਲੱਗਦੀ ਹੈ, ਸਵੇਰੇ ਖਾਓ ਦੁਪਹਿਰੇ ਫਿਰ ਭੁੱਖ ਲੱਗ ਜਾਂਦੀ, ਦੁਪਹਿਰੇ ਖਾਓ ਸ਼ਾਮੀ ਫਿਰ ਭੁੱਖ ਲੱਗਦੀ। ਮਨ ਦੀ ਭੁੱਖ ਦੀ ਗੱਲ ਕਰ ਰਹੇ ਨੇ ਪਾਤਸ਼ਾਹ, ਵੀ ਇਹ ਅੰਦਰ ਰੱਜ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ, ਸੰਤੋਖ ਹੋ ਜਾਂਦਾ ਹੈ, ਫਿਰ ਇਹਨੂੰ ਮੁੜ ਮੁੜ ਕੇ ਵਿਕਾਰਾਂ ਦੀ ਭੁੱਖ ਨਹੀਂ ਲੱਗਦੀ, ਕਾਮ ਦੀ ਭੁੱਖ ਨਹੀਂ ਲੱਗਦੀ, ਇਹਨੂੰ ਹੰਕਾਰ ਦੀ ਭੁੱਖ ਨਹੀਂ ਲੱਗਦੀ, ਇਹਨੂੰ ਦੂਜੀ ਤੀਜੀ ਭੁੱਖ ਨਹੀਂ ਲੱਗਦੀ। ਜਿੰਨੀਆਂ ਬੁਰਾਈਆਂ ਨੇ ਉਹ ਚਲੀਆਂ ਗਈਆਂ, ਇਹ ਰੱਜ ਗਿਆ, ਇਹ ਤ੍ਰਿਪਤ ਹੋਇਆ। ਹੁਣ ਇਹ ਕਿਹੜੇ ਲੋਕ ਦੀ ਗੱਲ ਹੈ? ਤੁਹਾਡੇ ਲੋਕ ਦੀ ਗੱਲ ਹੈ ਨਾ। ਉਹ ਲੋਕ ਜਿਹੜੇ ਚਾਹੁੰਦੇ ਨਹੀਂ ਤੁਸੀਂ ਸਿਆਣੇ ਹੋਵੋ, ਉਹਨਾਂ ਨੇ ਤੁਹਾਨੂੰ ਐਸਾ ਉਜੜੇ ਰਾਏ ਪਾਇਆ, ਜੰਗਲ ਵਿੱਚ ਭਟਕਾਇਆ ਅਤੇ ਤੁਸੀਂ ਭਟਕਦੇ ਚਲੇ ਗਏ। ਉਹਨਾਂ ਨੂੰ ਮੱਥੇ ਟੇਕੀ ਗਏ ਜੀ, ਸਾਡੇ ਬਾਬਾ ਜੀ, ਸਾਡੇ ਬ੍ਰਹਮ ਗਿਆਨੀ, ਸਾਡੇ ਸਾਧ, ਤੁਸੀਂ ਉਹਨਾਂ ਦੇ ਮਗਰ ਲੱਗ ਕੇ ਤੁਰੇ ਗਏ। ਉਹ ਆਪ ਚੰਗਾ ਚੋਖਾ ਖਾਂਦੇ ਵੀ ਰਹੇ, ਅੰਦਰ ਆਨੰਦ ਲੈਂਦੇ ਵੀ ਰਹੇ, ਭੁਲੇਖੇ ਵਿੱਚ ਤੁਹਾਨੂੰ ਪਾਉਂਦੇ ਰਹੇ ਤਾਂ ਕਿ ਤੁਸੀਂ ਸਿਆਣੇ ਨਾ ਹੋ ਜਾਓ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਥੋੜ੍ਹਾ ਥੋੜ੍ਹਾ ਮੈਂ ਕੇਵਲ ਵਨਗੀ ਮਾਤਰ ਗੱਲਾਂ ਤੁਹਾਡੇ ਸਾਹਮਣੇ ਲਿਆ ਰਿਹਾ। ਗੁਰਬਾਣੀ ਦੇ ਹਜ਼ਾਰਾਂ ਪ੍ਰਮਾਣ ਨੇ ਜਿਹੜੇ ਤੁਹਾਨੂੰ ਇਸ ਦੁਨੀਆ ਦੀ ਖਬਰ ਦਿੰਦੇ ਨੇ।
ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦਾ ਬਚਨ, ਕਹਿਣ ਲੱਗੇ ਵੇਦ, ਹੁਣ ਵੇਦ ਇਸ ਦੁਨੀਆ ਦੇ ਅੰਦਰ ਨੇ ਨਾ, ਕਹਿਣ ਲੱਗੇ ਵੇਦ ਪੜ੍ਹੇ ਪੜ ਬ੍ਰਹਮੇ ਹਾਰੇ, ਇੱਕ ਤਿਲ ਨਹੀਂ ਕੀਮਤ ਪਾਏ। ਇਹ ਹੁਣ ਕਿਹੜੇ ਲੋਕ ਦੀ ਗੱਲ ਹੈ? ਬ੍ਰਹਮਾ ਤੁਹਾਡੀ ਦੁਨੀਆ ਦੀ ਗੱਲ ਹੈ ਨਾ, ਪੜ੍ਹਨਾ ਤੁਹਾਡੀ ਦੁਨੀਆ ਦੀ ਗੱਲ ਹੈ ਨਾ, ਇੱਕ ਤਿਲ ਭਰ ਕੀਮਤ ਨਾ ਪੈਣੀ ਹੈ ਤੁਹਾਡੀ ਦੁਨੀਆ ਦੀ ਗੱਲ ਹੈ ਨਾ। ਸਾਧਕ ਸਿੱਧ ਫਿਰੈ ਬਿਲ ਲਾਤੇ ਤੇ ਪੀ ਮੋਹੇ ਮਾਈ, ਮਾਈ ਮੈਨੇ ਮਾਇਆ। ਕਹਿਣ ਲੱਗੇ ਵੱਡੇ ਵੱਡੇ ਪ੍ਰਚਾਰਕ, ਵੱਡੇ ਵੱਡੇ ਬੁਲਾਰੇ, ਵੱਡੇ ਵੱਡੇ ਪੜਾਕੂ, ਉਹ ਸਾਰੇ ਮਾਇਆ ਦੇ ਪਲੂਰੇ ਬਣ ਕੇ ਮੋਹੇ ਪਏ ਨੇ। ਔਰ ਉਹ ਪਤਾ ਕਿੱਥੋਂ ਲੱਗਦਾ ਹੈ? ਗੁਰਬਾਣੀ ਦੀ ਸਮਝ ਹੁੰਦਿਆਂ ਸੁਣਦਿਆਂ ਦੋ ਤਰ੍ਹਾਂ ਦੇ ਪ੍ਰਚਾਰਕ ਅਤੇ ਬੁਲਾਰੇ ਅਤੇ ਲੇਖਕ ਮਿਲਣਗੇ। ਇੱਕ ਉਹ ਜਿਨ੍ਹਾਂ ਨੂੰ ਸਮਝ ਨਹੀਂ ਹੈ, ਇੱਕ ਉਹ ਜਿਨ੍ਹਾਂ ਨੂੰ ਸਮਝ ਹੈ, ਉਹ ਜਾਣ ਬੁੱਝ ਕੇ ਉਹ ਕੰਮ ਕਰ ਰਹੇ ਨੇ ਜੋ ਪਖੰਡੀ ਸਾਧ ਉਹਨਾਂ ਕੋਲੋਂ ਕਰਵਾਉਣਾ ਚਾਹੁੰਦੇ ਨੇ। ਇੱਕ ਤਾਂ ਉਹ ਜਿਨ੍ਹਾਂ ਨੂੰ ਸਮਝ ਨਹੀਂ, ਇੱਕ ਸਮਝ ਵਾਲੇ ਨੇ, ਉਹਨਾਂ ਨੂੰ ਇਹ ਨਹੀਂ ਕਿਹਾ ਜਾ ਸਕਦਾ, ਉਹਨਾਂ ਨੂੰ ਮੁਆਫ ਹੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਮਝ ਰੱਖਣ ਵਾਲੇ ਨੇ। ਤੇ ਪੀ ਮੋਹੇ ਮਾਈ, ਹੁਣ ਇਸ ਲੋਕ ਦੇ ਅੰਦਰ ਮਾਇਆ ਨੇ ਉਹਨਾਂ ਨੂੰ ਮਾਰਿਆ ਹੈ ਨਾ, ਮਾਇਆ ਨੇ ਉਹਨਾਂ ਨੂੰ ਕੋਡਿਆਂ ਕੀਤਾ, ਮਾਇਆ ਨੇ ਉਹਨਾਂ ਦੀਆਂ ਗੋਡੀਆਂ ਲਵਾਈਆਂ ਨੇ, ਮਾਇਆ ਦੇ ਮਰੇ ਹੋਏ ਉਹ ਨਜ਼ਰ ਆਉਂਦੇ ਨੇ, ਜ਼ਮੀਰ ਦੇ ਮਰੇ ਹੋਏ ਨਜ਼ਰ ਪੈਂਦੇ ਨੇ। ਕਿਹੜੀ ਲੋਕ ਦੀ ਗੱਲ ਹੈ? ਜਿਨ੍ਹਾਂ ਨੂੰ ਸਮਝ ਹੈ ਬਈ ਹਰਿਮੰਦਰ ਕਹਿੰਦੇ ਕਿਹਨੂੰ ਨੇ, ਅਤੇ ਫਿਰ ਕਹਿ ਦਿੰਦੇ ਨੇ ਵੇਖੋ ਜੀ ਗੁਰਬਾਣੀ ਵਿੱਚ ਹਰਿਮੰਦਰ ਲਫਜ਼ ਆਇਆ ਹੈ, ਗੁਰਬਾਣੀ ਵਿੱਚ ਤਾਂ ਬੜੇ ਹੋਰ ਵੀ ਲਫਜ਼ ਆਏ, ਇੱਕ ਵਿਸ਼ਾ ਵੱਖਰਾ ਹੈ। ਖੈਰ, ਤੇ ਪੀ ਮੋਹੇ ਮਾਈ, ਮਾਇਆ ਨੇ ਉਹਨਾਂ ਨੂੰ ਮਾਰਿਆ ਪਿਆ। ਅਤੇ ਕਿਉਂ ਮਾਰਿਆ? ਕਿਉਂਕਿ ਉਹ ਪਖੰਡੀ ਸਾਧਾਂ ਦੇ ਆਖੇ ਲੱਗਦੇ ਰਹੇ, ਗੁਰਮਤ ਨੂੰ ਸਮਝਣ ਦੇ ਹੋਏ ਵੀ ਗੁਰਮਤ ਦੇ ਵਿਰੁੱਧ ਚਲੇ ਗਏ। ਹੁਣ ਇਸ ਲੋਕ ਦੀ ਗੱਲ ਹੈ ਕਿ ਹੋਰ ਕਿਸੇ ਲੋਕ ਦੀ ਗੱਲ ਹੈ? ਕਿਹੜੇ ਪ੍ਰਲੋਕ ਦੀ ਗੱਲ ਹੈ? ਇੱਥੇ ਹੀ ਪੜਾਕੂ ਨੇ, ਇੱਥੇ ਹੀ ਬੁਲਾਰੇ ਨੇ, ਇੱਥੇ ਹੀ ਉਹ ਨੇ ਜਿਹੜੇ ਇਸ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਦੇ ਨੇ। ਹੁਣ ਅੱਗੇ ਚਲੋ, ਕਾਨੜਾ ਮਹਿਲਾ ਪੰਜਵਾਂ, ਗੁਰੂ ਅਰਜਨ ਪਾਤਸ਼ਾਹ ਦੇ ਬਚਨ। ਕਹਿਣ ਲੱਗੇ ਬਿਸਰ ਗਈ ਸਭ ਤਾਤ ਪਰਾਈ, ਤਾਤ ਮੈਨੇ ਈਰਖਾ। ਹੁਣ ਈਰਖਾ ਕਿਹੜੇ ਲੋਕ ਦੀ ਗੱਲ ਹੈ? ਤੁਹਾਡੇ ਲੋਕ ਦੀ ਗੱਲ ਹੈ ਨਾ, ਤੁਹਾਡੇ ਮਨਾਂ ਦੀ ਗੱਲ ਹੈ ਨਾ, ਤੁਹਾਡੇ ਅੰਦਰ ਈਰਖਾ ਹੈ ਨਾ। ਕਹਿਣ ਲੱਗੇ ਬਿਸਰ ਗਈ ਸਭ ਤਾਤ ਪਰਾਈ, ਮੇਰੇ ਅੰਦਰੋਂ ਸਾਰੀ ਈਰਖਾ, ਮੇਰੇ ਅੰਦਰੋਂ ਸਾਰੀ ਤਾਤ ਨਿਕਲ ਗਈ। ਪੁੱਛਿਆ ਵੀ ਕਿਵੇਂ? ਕਹਿਣ ਲੱਗੇ ਜਬ ਤੇ ਸਾਧ ਸੰਗਤ ਮੋਹੇ ਪਾਏ। ਇੱਥੇ ਸਾਧ ਸੰਗਤ ਦਾ ਮਤਲਬ ਹੈ ਸਤ ਸੰਗਤ, ਸਤ ਸੰਗਤ ਦਾ ਮਤਲਬ ਹੈ ਉਹ ਸਤ ਦੇ ਨਾਲ ਜਿਉਣ ਵਾਲੇ ਮਨੁੱਖ ਬੰਦੇ, ਭਾਵੇਂ ਇੱਕ ਹੀ ਹੋਵੇ, ਜਿਨ੍ਹਾਂ ਦਾ ਸੁਭਾਅ ਸਾਤਮਿਕ ਹੈ, ਗੁਣਾਂ ਵਾਲਾ ਹੈ, ਚੰਗਾ ਹੈ। ਬਹੁਤ ਵੱਡੇ ਹਜੂਮ ਨੂੰ, 200-400 ਦੇ ਹਜੂਮ ਨੂੰ ਸਤ ਸੰਗਤ ਨਹੀਂ ਕਿਹਾ, ਜਿਨ੍ਹਾਂ ਦੇ ਅੰਦਰ ਸਤ ਵੱਸ ਗਿਆ। ਸਤ ਮੈਨੇ ਸੱਚ, ਸੱਚ ਕੀ ਹੈ? ਗੁਰੂ ਦੇ ਗੁਣ। ਜਿਨ੍ਹਾਂ ਦੇ ਅੰਦਰ ਗੁਰੂ ਦੇ ਗੁਣ ਵੱਸ ਗਏ, ਉਹਨਾਂ ਦੀ ਸੰਗਤ ਦੀ ਰੰਗਤ ਪਾਉਣ ਤੋਂ ਬਾਅਦ ਕਹਿਣ ਲੱਗੇ ਮੇਰੇ ਅੰਦਰੋਂ ਸਾਰੀ ਤਾਤ ਨਿਕਲ ਗਏ। ਕਹਿਣ ਲੱਗੇ ਜਬ ਤੇ ਸਾਧ ਸੰਗਤ ਮੋਏ ਪਾਈ, ਤਾਂ ਹੋਇਆ ਕਿ ਨਾ ਕੋ ਵੈਰੀ। ਹੁਣ ਵੈਰੀ ਤੁਹਾਡੇ ਨੇ ਨਾ, ਤੁਸੀਂ ਕਿਸੇ ਦੇ ਵੈਰੀ, ਕੋਈ ਤੁਹਾਡਾ ਵੈਰੀ? ਅੱਜ ਤਾਂ ਸੱਚ ਦੇ ਰਾਹ 'ਤੇ ਚੱਲਣ ਵਾਲਿਆਂ ਦੇ ਵੈਰੀ ਬਹੁਤੇ ਨੇ, ਉਹਨਾਂ ਦੇ ਗਿੱਟੇ 'ਤੇ ਡਾਂਗ ਵੱਜਦੀ ਹੈ। ਜਦੋਂ ਅਸੀਂ ਇਹ ਗੁਰਮਤ ਦੀਆਂ ਗੱਲਾਂ ਕਹਿੰਦੇ ਹਾਂ ਨਾ, ਵੀ ਗੁਰੂ ਜੀ ਕਹਿੰਦੇ ਨੇ ਵੀ ਆਪ ਪੜ੍ਹ ਲਓ, ਆਪ ਸੁਣ ਲਓ, ਆਪ ਗੁਰਬਾਣੀ ਅਰਥ ਸਹਿਤ ਜਾਣ ਲਓ ਅਤੇ ਇਸ ਰਾਹ 'ਤੇ ਤੁਰ ਲਓ, ਉਹਨਾਂ ਦੇ ਗਿੱਟੇ 'ਤੇ ਡਾਂਗ ਵੱਜਦੀ। ਉਹ ਨਾ ਚਾਹੁੰਦਿਆਂ ਵੀ ਸਾਡੇ ਵੈਰੀ ਬਣ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਿਆਏ। ਅਸੀਂ ਕਿਸੇ ਦੇ ਵੈਰੀ ਨਹੀਂ, ਸਾਡੇ ਵੱਲੋਂ ਕੋਈ ਚੋਲੇ ਵਾਲਾ ਹੋਵੇ, ਪੱਗ ਵਾਲਾ ਹੋਵੇ, ਦਮਾਲੇ ਵਾਲਾ ਹੋਵੇ, ਦੂਜਾ ਹੋਵੇ, ਤੀਜਾ ਹੋਵੇ, ਸਾਡਾ ਮਤਲਬ, ਸਾਡਾ ਲਕਸ਼ ਸਿਰਫ ਇੱਕ ਹੋਵੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜੋ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਤਰਜੀਹ ਦਿੰਦੇ ਹਾਂ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਨੂੰ ਤਰਜੀਹ ਦਿੰਦੇ ਹਾਂ। ਜਿਹੜਾ ਇਸ ਰਾਹ 'ਤੇ ਚੱਲਦਾ ਹੈ ਉਹ ਸਾਡਾ ਭਰਾ ਹੈ, ਸਾਡਾ ਆਪਣਾ ਹੈ, ਅਸੀਂ ਉਹਨੂੰ ਗਲਵੱਕੜੀ ਵਿੱਚ ਲੈਣ ਲਈ ਤਿਆਰ ਹਾਂ। ਜਿਹੜੇ ਨਹੀਂ ਚੱਲਦੇ ਅਸੀਂ ਪ੍ਰੇਰਣਾ ਕਰਦੇ ਹਾਂ, ਭਲਿਓ ਚੱਲੋ। ਜੇ ਪ੍ਰਚਾਰਕ ਨੇ ਤਾਂ ਕਹਿੰਦੇ ਹਾਂ ਸੱਜਣੋ ਬੋਲੋ, ਅਖਲਾਕੀ ਤੌਰ 'ਤੇ ਮਰੋ ਨਾ, ਆਪਣੇ ਫਰਜ਼ ਨੂੰ ਪਛਾਣੋ, ਇਸ ਰਾਹ 'ਤੇ ਤੁਰੋ। ਗੁਰਬਾਣੀ ਤੋਂ ਖਾਧਾ ਹੈ, ਗੁਰਬਾਣੀ ਤੋਂ ਪਲੇ ਹੋ, ਗੁਰਬਾਣੀ ਤੋਂ ਬਾਹਰ ਆਏ ਹੋ, ਗੁਰਬਾਣੀ ਤੋਂ ਮੈਲ ਮਾੜੀਆਂ ਬਣੀਆਂ ਨੇ, ਗੁਰਬਾਣੀ ਨਾਲ ਦਗਾ ਨਾ ਕਰੋ, ਅਸੀਂ ਇਹ ਗੱਲ ਕਹਿੰਦੇ ਹਾਂ। ਹੁਣ ਇਹ ਇਸ ਲੋਕ ਦੀ ਗੱਲ ਹੈ ਕਿ ਪਰਲੋਕ ਦੀ ਗੱਲ ਹੈ? ਇਹ ਸਾਰੀਆਂ ਇਸੇ ਲੋਕ ਦੀਆਂ ਗੱਲਾਂ ਨੇ। ਤੁਸੀਂ ਦੁਸ਼ਮਣ ਇੱਥੇ ਹੀ ਪਾਲਦੇ ਹੋ, ਕਿਸੇ ਦੇ ਦੁਸ਼ਮਣ ਇੱਥੇ ਹੀ ਬਣ ਜਾਂਦੇ ਹੋ, ਇੱਥੇ ਤੁਹਾਡੇ ਅੰਦਰੋਂ ਉਹ ਜਿਹੜੀ ਬੁਰਾਈ ਹੈ ਨਿਕਲ ਜਾਂਦੀ, ਇੱਥੇ ਤੁਹਾਨੂੰ ਸਾਰੇ ਆਪਣੇ ਲੱਗਣੇ ਸ਼ੁਰੂ ਹੋ ਜਾਂਦੇ ਨੇ।